ਦੋਸਤੋ ਸਿਰਫ 3 ਦਿਨ ਦੁੱਧ ਵਿੱਚ ਉਬਾਲ ਕੇ ਪੀ ਲਓ। ਵਾਇਰਲ ਬੁਖਾਰ, ਖੰਘ ਜ਼ੁਕਾਮ, ਨੀਂਦ ਨਾ ਆਉਣੀ, ਕਮਜ਼ੋਰੀ, ਜੋੜਾਂ ਦਰਦ ਅਤੇ ਇਮਿਊਨਿਟੀ ਦੀ ਸਮੱਸਿਆ, ਇਹ ਸਭ ਸਮੱਸਿਆਵਾਂ ਬਿਲਕੁਲ ਠੀਕ ਹੋ ਜਾਣਗੀਆਂ। ਦੋਸਤੋ ਇਹ ਘਰੇਲੂ ਨੁਸਖਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਸ ਨੂੰ ਪੀਣ ਨਾਲ ਤੁਹਾਡੀ ਇਮਿਊਨਿਟੀ ਮਜ਼ਬੂਤ ਹੋ ਜਾਵੇਗੀ। ਇਸ ਤੋਂ ਇਲਾਵਾ ਅੱਖਾਂ ਦੀ ਰੋਸ਼ਨੀ ਤੇਜ਼ ਹੋ ਜਾਵੇਗੀ, ਦਿਮਾਗ ਤੇਜ਼ ਹੋ ਜਾਵੇਗਾ। ਜੇ ਸਰੀਰ ਵਿੱਚ ਕਮਜ਼ੋਰੀ ਰਹਿੰਦੀ ਹੈ ਅਤੇ ਹਮੇਸ਼ਾ ਥਕਾਨ ਅਤੇ ਆਲਸ ਰਹਿੰਦੀ ਹੈ ਤਾਂ ਉਹ ਸਭ ਸਮੱਸਿਆਵਾਂ ਵੀ ਠੀਕ ਹੋ ਜਾਣਗੀਆਂ। ਜੇ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੈ, ਇਹ ਨੁਸਖਾ ਖੂਨ ਦੀ ਕਮੀ ਨੂੰ ਵੀ ਪੂਰਾ ਕਰ ਦੇਵੇਗਾ। ਦੋਸਤੋ ਇਸ ਨੁਸਖੇ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਇਸ ਨੂੰ ਕੋਈ ਵੀ ਲੈ ਸਕਦਾ ਹੈ, ਚਾਹੇ ਉਹ ਬੱਚਾ ਹੈ, ਬੁੱਢਾ ਹੈ ਜਾਂ ਫਿਰ ਜਵਾਨ ਹੈ, ਸਭ ਲੋਕ ਲੈ ਸਕਦੇ ਹਨ। ਦੋਸਤੋ ਇਸ ਨੁਸਖੇ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਨੁਸਖੇ ਨੂੰ ਬਣਾਉਣ ਦੀ ਵਿਧੀ ਜਾਣਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਫੇਸਬੁੱਕ ਅਤੇ YouTube ਚੈਨਲ ਸਿਹਤ ਪੰਜਾਬ ਹੈਲਥ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰਿਓ। ਦੋਸਤੋ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਸ ਨੁਸਖੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੋਵੇਗੀ। ਇਸ ਨੁਸਖੇ ਲਈ ਸਾਨੂੰ 10 ਬਦਾਮ, 3 ਛੁਹਾਰੇ, ਚੁਟਕੀ ਭਰ ਹਲਦੀ, ਚੁਟਕੀ ਭਰ ਦਾਲਚੀਨੀ ਅਤੇ 1 ਇਲਾਇਚੀ। ਦੋਸਤੋ ਸਭ ਤੋਂ ਪਹਿਲਾਂ 10 ਬਦਾਮ ਅਤੇ 3 ਛੁਹਾਰੇ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਜੇ ਤੁਹਾਡੇ ਕੋਲ ਛੁਹਾਰੇ ਨਹੀਂ ਹੈ ਤਾਂ ਤੁਸੀਂ ਖਜੂਰ ਦਾ ਇਸਤੇਮਾਲ ਵੀ ਕਰ ਸਕਦੇ ਹੋ। ਦੋਸਤੋ ਸਭ ਤੋਂ ਪਹਿਲਾਂ ਬਦਾਮ ਛਿੱਲ ਲਓ ਅਤੇ ਛੁਹਾਰੇ ਦੇ ਬੀਜ ਕੱਢ ਕੇ ਇਸ ਦੀ ਪੇਸਟ ਬਣਾ ਲਓ। ਹੁਣ 1 ਗਿਲਾਸ ਦੁੱਧ ਗਰਮ ਕਰਨ ਲਈ ਰੱਖ ਦਿਓ। ਜਦੋਂ ਵੀ ਉਬਾਲਾ ਆ ਜਾਵੇ ਤਾਂ ਉਸ ਵਿੱਚ ਇਸ ਪੇਸਟ ਨੂੰ ਮਿਲਾ ਲਓ। ਇਸ ਤੋਂ ਬਾਅਦ ਇਸ ਵਿੱਚ 1 ਚੁਟਕੀ ਹਲਦੀ, 1 ਚੁਟਕੀ ਦਾਲਚੀਨੀ ਪਾਊਡਰ ਅਤੇ 1 ਇਲਾਇਚੀ ਵੀ ਮਿਲਾ ਲਓ। ਹੁਣ ਇਸ ਦੁੱਧ ਨੂੰ 2-3 ਮਿੰਟ ਲਈ ਉਬਾਲੋ। ਫਿਰ ਇਸ ਦੁੱਧ ਨੂੰ 1 ਗਿਲਾਸ ਵਿੱਚ ਪਾ ਲਓ ਅਤੇ ਇਸ ਵਿੱਚ 1 ਚਮਚ ਦੇਸੀ ਗਾਂ ਦਾ ਘਿਓ ਮਿਲਾਓ। ਦੋਸਤੋ ਇਸ ਦੁੱਧ ਨੂੰ ਰਾਤ ਨੂੰ ਸੌਣ ਤੋਂ ਅੱਧਾ ਘੰਟਾ ਪਹਿਲਾਂ ਪੀ ਲਓ। ਲਗਾਤਾਰ ਕੁਝ ਦਿਨ ਇਹ ਦੁੱਧ ਪੀਣ ਨਾਲ ਤੁਸੀਂ ਦੇਖੋਗੇ ਕਿ ਤੁਹਾਡੀ ਰੋਗਾਂ ਨਾਲ ਲੜਨ ਦੀ ਸ਼ਮਤਾ ਵੱਧ ਜਾਵੇਗੀ। ਜੇ ਤੁਹਾਨੂੰ ਮੌਸਮ ਬਦਲਣ ਤੇ ਖੰਘ ਜ਼ੁਕਾਮ ਦੀ ਸਮੱਸਿਆ ਹੁੰਦੀ ਹੈ ਜਾਂ ਫਿਰ ਵਾਇਰਲ ਬੁਖਾਰ ਦੀ ਸਮੱਸਿਆ ਹੁੰਦੀ ਹੈ ਤਾਂ ਉਹ ਵੀ ਠੀਕ ਹੋ ਜਾਣਗੀਆਂ। ਕਮਜ਼ੋਰੀ, ਥਕਾਨ ਬਿਲਕੁਲ ਠੀਕ ਹੋ ਜਾਵੇਗੀ। ਇਸ ਨਾਲ ਤੁਹਾਡਾ ਸਰੀਰ એનર્ਜੀ ਨਾਲ ਭਰ ਜਾਵੇਗਾ। ਇਸ ਦੁੱਧ ਨਾਲ ਤੁਹਾਡਾ ਦਿਮਾਗ ਵੀ ਤੇਜ਼ ਹੋ ਜਾਵੇਗਾ। ਜੇ ਤੁਹਾਨੂੰ ਬਾਰ-ਬਾਰ ਭੁੱਲਣ ਦੀ ਬਿਮਾਰੀ ਹੈ ਤਾਂ ਉਹ ਵੀ ਠੀਕ ਹੋ ਜਾਵੇਗੀ। ਦੋਸਤੋ ਇਸ ਦੁੱਧ ਨਾਲ ਤੁਹਾਡੇ ਚਿਹਰੇ ਤੇ ਨੈਚੁਰਲ ਗਲੋ ਆ ਜਾਵੇਗਾ ਅਤੇ ਚਿਹਰੇ ਦੀ ਹਰ ਸਮੱਸਿਆ ਠੀਕ ਹੋ ਜਾਵੇਗੀ। ਵਾਲ ਝੜਨ ਦੀ ਸਮੱਸਿਆ ਹੈ ਤਾਂ ਉਹ ਵੀ ਠੀਕ ਹੋ ਜਾਵੇਗੀ। ਤੁਸੀਂ ਇੱਕ ਵਾਰ ਇਸ ਦੁੱਧ ਨੂੰ ਪੀ ਕੇ ਵੇਖੋ, ਤੁਹਾਨੂੰ ਫਰਕ ਆਪਣੇ ਆਪ ਨਜ਼ਰ ਆਵੇਗਾ। ਅਤੇ ਇਹ ਦੁੱਧ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਪਿਲਾਓ। ਜੇ ਤੁਹਾਡੇ ਘਰ ਵਿੱਚ ਕਿਸੇ ਦੇ ਜੋੜਾਂ ਵਿੱਚ ਦਰਦ ਹੁੰਦਾ ਹੈ ਜਾਂ ਫਿਰ ਸਰੀਰ ਵਿੱਚ ਦਰਦ ਹੁੰਦਾ ਹੈ ਤਾਂ ਉਸ ਨੂੰ ਵੀ ਇਹ ਦੁੱਧ ਜ਼ਰੂਰ ਪਿਲਾਓ। ਇਸ ਨਾਲ ਜੋੜਾਂ ਦਾ ਦਰਦ ਵੀ ਬਿਲਕੁਲ ਠੀਕ ਹੋ ਜਾਂਦਾ ਹੈ। ਦੋਸਤੋ ਇਹ ਘਰੇਲੂ ਨੁਸਖਾ ਬਹੁਤ ਹੀ ਜ਼ਿਆਦਾ ਅਸਰਦਾਰ ਹੈ। ਉਮੀਦ ਹੈ ਇਹ ਨੁਸਖਾ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਵੀਡੀਓ ਦੇਖਣ ਲਈ ਧੰਨਵਾਦ।